एडिया गुड़िया जगते शावा लबनिया ने तुर जावनी कवार ते मावा लबदिया ने तुर जावनी कवार ते मावा लबदिया ने। तो नमस्कार दोस्तों, आदाब सत श्री अकाल। अज असीं पहुंचे हां बटाला शहर के शिव कुमार ट्रेडियम के अंदर, जिथे अज हो रहा है कंडीशन तुसीं देख सकते हो। बटाला शहर के भी बच्चों नूं मिलिया जी टैलेंट दिखाउण दा मौका। बटाला शहर च तुसीं देख सकते हो शिव कुमार बटाले के अंदर तुसीं लगातार बच्चों का अज रौनक बदिया हुई अपने टैलेंट दिखाने वास्ते बटाला शहर के पहुंचे हैं। गलबात भी जरूर करते हैं कि जेडे इतने अज पहुंचे हैं मजदूर साढ़े नाल अपने आप सिंगिंग के भी टैलेंट लैके पहुंचे। सर की नाम जी अपना? जी सर मेरा नाम हरमनप्रीत सिंह। हरमनप्रीत जी, अज बटाला शहर के शिव कुमार बटाले जी प्रोग्राम रखा गया है, किस टैलेंट वास्ते पहुंचे थे? मैं सर सिंगिंग करता, मेरा बचपन का शौक है। पहले मेरे फादर साहब गाते ही जी, वो तो चलो अगे तक नहीं जा सके जी, बट मैं अपनी पूरी मेहनत कर रहा हां ते कोशिश कर रहा हां कि मैं उन्हां दा नाम उच्चा करा, अपने बटाले शहर का नाम उच्चा करा ते अपने घर दा नाम उच्चा करा। कितनी उम्र अपनी लमसम जी? मेरी सर 24। 24 दे जिन्ना जलवा दिखाई दे रहा है ते 24 च धमाला पा दियो अगे बटाला शहर दे जी। सर कोशिश पूरी है, बाकी उस मौला ताला नूं मंजूर जो भी हो करेगा जी। सारे ने बड़े बड़े वड्डे आ रहे ने, सुनया जी अज चुनिया जाएगा ते जज्जा सामने कोई शर्माण वाली गल ना हो जावे कि ते मौके दे उत्ते। सर देखो जो आपां मेहनत करदे आ आपां किसे नूं दिखाउण वास्ते करदे आ जी, ते इक सियाने गल कहिंदे कि जिहड़ा डर गया ओह मर गया ते घर डर गया सो मर गया। वाकई जी सही गल है। चलो एक वारी दर्शकां नूं अपना एक अंदर जिहड़ा टैलेंट भरिया पिया जिहड़ा अज लैके पहुंचे पूरे जोश दे नाल एक फनकार दे नाल जरूर सुनाने आ। दो गल लैणा मैं दर्शकां साडे नाल जरूर सुनाओ, एक सैड जिहा सोंग सुना दिओ। किन्हां दा सुनाओगे सैड? मैं फिरोज साहब दा सुनूंगा। वारी वाह, बड़े उच्च कलाकार ने फिरोज खान जी, बड़े मशहूर कलाकार ने, जरूर सुनदे आ तुहाडे मूहों। दो लाइनां साडे दर्शकां नूं जरूर सुनाओ जी। खारे सोने वरगी ओ पितल ते डिलगी सत जन्मा दा साथ देन वाली पल विच पुल गई है, ओ सत जन्मा दा साथ देन वाली पल विच पुल गई है। होर किसे दे रंगा दे विच रंगी लग दिया पता नहीं क्यों है, पता नहीं क्यों मर जानी फेर भी चंगी लग दिया पता नहीं क्यों, पता नहीं क्यों मर जानी फिर भी चंगी लगती है। बटाला शहर दे अज तलाकार अज पा देंगे फुल धमाके, बटाला शहर दियां करा देंगे चढ़ाइयां। होर भी मौजूद हैं कलाकार जिहड़े फनकार अपने आप नूं समझदे स्टार जिहड़े बनन पहुंचे आ अज बॉलीवुड तक पहुंचेंगे, गलबात भी जरूर करांगे। सर की नाम जी अपना? जी मेरा राज मेहरबान। थोड़ी सर उच्ची बोलो, थोड़ा साडे सामने उच्ची बोलो, जज सामने किन्ना करो थोड़ा उच्चा तो बोलो पता लगे। मेरा नाम मेहरबान है जी। मेहरबान ਅੱਜ ਤੁਹਾਡੇ ਤੇ ਜੱਜੀ ਜ਼ਰੂਰ ਮਿਹਰਬਾਨ ਹੋਣਗੇ, ਮੈਨੂੰ ਲੱਗਦਾ ਨਾ ਵੀ ਭਰਾ ਦਾ ਮਿਹਰਬਾਨ ਹੈ। ਮਿਹਰਬਾਨ ਜੀ ਕੀ ਲੈ ਕੇ ਪੇਸ਼ ਕਰ ਸਕਦੇ ਜੱਜੀ ਸਾਹਮਣੇ ਪੇਸ਼ ਕਰੂਗਾ? ਦੇਖੋ ਜੀ ਸਾਰਿਆਂ ਨੇ ਆਪਣੇ ਆਪਣੀਆਂ ਤਿਆਰੀਆਂ ਕੀਤੀਆਂ ਨੇ, ਕਿ ਸਿਆਣੇ ਨੇ ਕਿਹਾ ਕਿ ਕੋਈ ਵੀ ਚੀਜ਼ ਮੌਕੇ ਤੇ ਧਿਆਨ ਤਿਆਰ ਕਰੋ, ਜਿਹੜੀ ਤੁਹਾਡੀ ਬਾਰ ਬਾਰ ਗਾਈ ਹੋਈ ਤੁਹਾਨੂੰ ਪਤਾ ਹੈ ਕਿ ਇਹ ਚੀਜ਼ ਅੱਛਾ ਪਕਾ ਸਕਦੇ ਹਾਂ ਤੇ ਕਿਸੇ ਨੂੰ ਸੁਣਾ ਸਕਦੇ ਹਾਂ, ਤੇ ਸਾਰਿਆਂ ਦੀ ਕੋਸ਼ਿਸ਼ ਇਹੀ ਹੈ ਕਿ ਕਿਸੇ ਨਾ ਕਿਸੇ ਨੂੰ ਚੰਗੇ ਲੱਗੀਏ। ਅੱਜ ਕਿਸ ਪਲੇਟਫਾਰਮ ਉੱਤੇ ਪਹੁੰਚੇ ਤੁਹਾਨੂੰ ਪਤਾ ਹੈ? ਹਾਂਜੀ, ਤੇ ਅੱਜ ਪਲੇਟਫਾਰਮ ਦਾ ਨਾਮ ਬਟਾਲਾ ਸ਼ਹਿਰ ਦਾ ਰੋਸ਼ਨ ਕਰਨ ਪਹੁੰਚੇ ਹੋ, ਕਰ ਪਾਓਗੇ? ਜ਼ਰੂਰ ਜੀ। ਤਾਂ ਸੁਣਾਓ ਕੁਛ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਕਿ ਕਿਹੜੀ ਚੀਜ਼ ਲੈ ਕੇ ਪਹੁੰਚ ਰਹੇ ਹੋ ਅੱਜ ਤੁਸੀਂ, ਕੀ ਪੇਸ਼ਕਸ਼ ਕਰਨ ਦੀ ਤਿਆਰੀ ਕਰਕੇ ਪਹੁੰਚੇ? ਮੈਂ ਤੁਹਾਨੂੰ ਸੱਚਾ ਸੁਰਮਾ ਸੁਣਾਉਣਾ ਜੀ, ਕਿਉਂਕਿ ਪੰਜਾਬੀ ਤਾਂ ਪੰਜਾਬੀ ਵਾਕਈ ਸੱਚੇ ਸੁਰਮੇ ਦੇ ਆ, ਸੁਣਦੇ ਜ਼ਰੂਰ ਹੈ, ਸੱਚਾ ਸੁਰਮਾ ਸੁਣਦੇ ਆ। ਸੁਣਾਓ ਭਾਈ ਜੀ। ਹੋ ਦਿਲ ਵਿੱਚ ਰੱਖ ਕੇ ਧਿਆਣੀ ਉੱਚੇ ਦਾ, ਆ ਜਾ ਮੈਂ ਸੁਣਾਵਾਂ ਤੈਨੂੰ ਕਿੱਸਾ ਸੁੱਚੇ ਦਾ। ਹੋ ਦਿਲ ਵਿੱਚ ਰੱਖ ਕੇ ਧਿਆਣੀ ਸੁੱਚੇ ਦਾ, ਆਜ ਮੈਂ ਸੁਣਾਵਾਂ ਤੈਨੂੰ ਕਿੱਸਾ ਸੁੱਚੇ ਦਾ। ਬਸ ਮੈਥੋਂ ਸਹਿਣੀ ਹੁੰਦੀ ਹੋਰ ਬੇਇੱਜ਼ਤੀ, ਉਹ ਸੁੱਚੇ ਨੂੰ ਰਹਿਣ ਨੇ ਸੀ ਤਾਰ ਭੇਜਤੀ, ਕਹਿੰਦਾ ਫੌਜ ਸਾਡੇ ਪਿੰਡ ਨੂੰ ਤੂੰ ਆ ਜਾ ਸੁੱਚਿਆ, ਕੁੱਕਰ ਨੇ ਪਿੰਡ ਸਰੀ ਉੱਤੇ ਚੁੱਕਿਆ, ਕਹਿੰਦਾ ਛੱਡ ਦਿੱਤੀ ਫੌਜ ਮੈਂ ਸੰਦੂਕ ਦੇ ਦਿਓ, ਕਹਿੰਦਾ ਵੱਡੇ ਸਾਹਿਬ ਜੀ ਬੰਦੂਕ ਦੇ ਦਿਓ। ਹੋ ਮੇਡੇ ਤੇ ਦਿਨਾਂ ਇਲਾਕੇ ਉੱਤੇ ਚਾਦਰਾ, ਕਹਿੰਦਾ ਗੱਲ ਸੁਣ ਵੱਡਿਆ ਬਹਾਦਰਾ, ਰੋਕ ਲੂਗਾ ਕਿਹੜਾ ਤੇਰੀ ਮੌਤ ਆਈ ਨੂੰ, ਅੱਗੇ ਹੋ ਕੇ ਵੇਖ ਛੇੜ ਕੇ ਜਵਾਈ ਨੂੰ, ਮਾਰਿਆ ਜੋ ਰਫਲੇ ਦਾ ਬਟ ਵਟ ਕੇ, ਡਿੱਗਿਆ ਕੁੱਕਰ ਵਾਵਾ ਭਰਾ ਹਟ ਕੇ, ਉਹ ਛਾਤੀ ਵਿੱਚ ਫੈਰੀ ਥੋਕ ਤੇ ਤੜਾਕ ਜੀ, ਕੋਹਾਂ ਤੱਕ ਸੁਣੇ ਫੈਰ ਦੇ ਕਰਾਕ ਜੀ, ਉਹ ਔਖਾ ਹੁੰਦਾ ਰੋਕਣਾ ਪਾਣੀ ਦੀ ਛਲ ਨੂੰ, ਮਾਰ ਕੇ ਕੁੱਕਰ ਗਿਆ ਵੀਰੋ ਵੱਲ ਨੂੰ, ਗੁੱਤੋਂ ਫੜ ਕਹਿੰਦਾ ਗੱਲ ਸੁਣ ਭਾਬੀਏ,
ਹੋਈ ਕਿਉਂ ਬੇਸ਼ਰਮ ਤੂੰ ਬੇਹਿਸਾਬੀਏ ਨਸ਼ਾ ਤੈਨੂੰ ਬੜਾ ਕੁੱਕਰ ਦੀ ਹੂਕਦਾ ਨਾ ਪਤਾ ਸੀ ਘੋੜਾ ਸੁਚਣ ਹੈ ਬੰਦੂਕ ਦਾ ਜਿਹੜੇ ਕੁੱਕਰ ਦਾ ਸੀ ਤੂੰ ਨਿੱਗ ਮਾਣ ਦੀ ਸੱਤ ਵਿੱਚ ਪਈਆ ਲਾਸ਼ ਖੱਬੀ ਖਾਣ ਦੀ ਉਹ ਸੱਤ ਵਿੱਚ ਪਈਆ ਲਾਸ਼ ਖੱਬੀ ਖਾਣ ਦੀ ਉਹ ਸੱਤ ਵਿੱਚ ਪਈਆ ਲਾਸ਼ ਖੱਬੀ ਖਾਣ ਦੀ ਅੱਜ ਨਹੀਂ ਮੁੜਦੇ ਜੀ ਅੱਜ ਨਹੀਂ ਮੁੜਦੇ ਬਟਾਲਾ ਸ਼ਹਿਰ ਤੋਂ ਜਿਹੜੇ ਜੱਡੀ ਸਾਰੇ ਨੇ ਅੱਜ ਬਟਾਲਾ ਸ਼ਹਿਰ ਦੇ ਵਿੱਚੋਂ ਹੁਣ ਹਾਰ ਹੀਰੇ ਲੱਭ ਕੇ ਹੀ ਲੈ ਕੇ ਜਾਣੇ ਪੈਣਗੇ ਅੱਜ ਹੀਰੇ ਪਹੁੰਚ ਚੁੱਕੇ ਹਨ ਤੁਸੀਂ ਦੇਖ ਸਕਦੇ ਹੋ ਹੋਰ ਵੀ ਟੈਲੈਂਟ ਸਾਡੇ ਨਾਲ ਜਿਹੜੇ ਪਹੁੰਚੇ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ ਮੈਡਮ ਕੀ ਨਾਮ ਆਪਣਾ ਪਲਕ ਪਲਕ ਜੀ ਕਿਹੜੇ ਸ਼ਹਿਰ ਤੋਂ ਆਏ ਅੰਮ੍ਰਿਤਸਰ ਤੋਂ ਕਿਹੜਾ ਟੈਲੈਂਟ ਲੈ ਕੇ ਪਹੁੰਚੇ ਬਟਾਲਾ ਸ਼ਹਿਰ ਐਕਟਿੰਗ ਐਂਡ ਸਿੰਗਿੰਗ ਦੋਨਾਂ ਦਾ ਸ਼ੌਂਕ ਆ ਪਰ ਇੱਥੇ ਐਕਟਿੰਗ ਦਿਖਾਉਂਗੇ ਇਹ ਸਿੰਗਿੰਗ ਦਾ ਸ਼ੌਂਕ ਹੈ ਕਿ ਸਿੰਗਿੰਗ ਕਰਦੇ ਹੋ ਸਿੰਗਿੰਗ ਮੈਂ ਸਿੱਖ ਰਹੀ ਹਾਂ ਹਜੇ ਅਰੇ ਸਿੱਖ ਰਹੇ ਹੋ ਕਿੰਨਾ ਕੁ ਸਿੱਖ ਰਹੇ ਹੋ ਹਜੇ ਮੇਰੀ ਬੇਸਿਕ ਸਟਾਰਟ ਹੋ ਚੁੱਕੀ ਹੈ ਸੌਂਗ ਸਟਾਰਟ ਹੋ ਚੁੱਕੇ ਹੈ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਥੋੜੀ ਜਿਹੀ ਦੋ ਲਾਈਨਾਂ ਜ਼ਰੂਰ ਸੁਣਾਓ ਅਗਰ ਤੁਸੀਂ ਸਿੱਖ ਰਹੇ ਹੋ ਸ਼ਾਇਦ ਮੈਂ ਲਿਖਿਆ ਵੀ ਹੈ ਖੁਦ ਸੌਂਗ ਮੈਂ ਸੁਣਾਉਂਦੀ ਹਾਂ ਵਾਹ ਜੀ ਵਾਹ ਤੇ ਲੇਖਕਾਰ ਵੀ ਸਾਡੇ ਨਾਲ ਮੌਜੂਦ ਹਨ ਗੱਲਬਾਤ ਕਰਨ ਦਾ ਵੀ ਵਧੀਆ ਮੌਕਾ ਮਿਲਿਆ ਚਲੋ ਆਪਣਾ ਹੀ ਲੇਖਕਾਰ ਦੇ ਸਾਨੂੰ ਦੋ ਲਾਈਨਾਂ ਜ਼ਰੂਰ ਸੁਣਾ ਦਿਓ ਸਿੰਗਰ ਸਰ ਦਾ ਸੌਂਗ ਹੈ ਗੀਤ ਦੇ ਵਰਗੀ ਮੈਂ ਦਾ ਰਿਪਲਾਈ ਲਿਖਿਆ ਸੁਣਾ ਸੁਣਾਉਂਦੀ ਹਾਂ ਮੇਰੇ ਲਈ ਤੂੰ ਨਮਾਜ਼ ਦੇ ਵਰਗਾ ਹੈ ਸੁਰੀਲੇ ਜੇ ਇੱਕ ਸਾਜ਼ ਦੇ ਵਰਗਾ ਹੈ ਪਰ ਰੋਡ ਬਣਾਏ ਜੱਟਾ ਥੋੜਾ ਤਰਸ ਤਖਾ ਬਸ ਹੱਸਦਾ ਰਹੇ ਇਹਦੇ ਨਾਲ ਹੀ ਗੁੱਸਾ ਦੂਰ ਹੋ ਜੇ ਦਿਲ ਕੱਢ ਕੇ ਰੱਖਣ ਦੀ ਤੈਨੂੰ ਲੋੜ ਨਹੀਂ ਅੱਖਾਂ ਚ ਪੜ ਕੇ ਜ਼ਾਹਿਰ ਤੇਰਾ ਪਿਆਰ ਹੋ ਜੇ ਹਾਂ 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 ਉਹ ਬਟਾਲਾ ਸ਼ਹਿਰ ਚ ਕਠਲੇ ਪਹੁੰਚੇ ਹੋਗੇ ਫਾਦਰ ਮਦਰ ਵੀ ਨਾਲ ਰਿਸਪੌਂਸ ਦਿੱਤਾ ਕੱਲੇ ਇੰਨਾ ਹੁਨਰ ਕਿੰਨੀ ਏਜ ਕਿੰਨੀ ਆਪਣੀ 18 18 ਇਅਰ ਸੇ ਨਹੀਂ ਲੱਗ ਰਿਹਾ ਕਿ ਬੜਾ ਵੱਡਾ ਸਟਰਗਲ ਕਰਨ ਪਹੁੰਚੇ ਬਟਾਲਾ ਸ਼ਹਿਰ ਦੇ ਵਿੱਚ ਨਹੀਂ ਅਗਰ ਆਪਾਂ ਕੁਝ ਬੰਨਣਾ ਹੈ ਨਾ ਕੁਝ ਬਣਨ ਲਈ ਕੁਝ ਖੋਣਾ ਤਾਂ ਪਏਗਾ ਕੁਝ ਬਣਨ ਵਾਸਤੇ ਕੁਝ ਖੋਣਾ ਪਏਗਾ ਕਿ ਕੁੜੀਆਂ ਦੇ ਜੇ ਟੈਲੈਂਟ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਹੈ ਕਿ ਕੁਝ ਬਣਨ ਵਾਸਤੇ ਕੁਝ ਖੋਣਾ ਤੇ ਜ਼ਰੂਰ ਪਏਗਾ ਹੋਰ ਵੀ ਗੱਲਬਾਤ ਜ਼ਰੂਰ ਕਰਦੇ ਹਾਂ ਤੋ ਪਹੁੰਚੇ ਜੀ ਫਿਰ ਸ਼ਿਵ ਕੁਮਾਰ ਬਟਾਲਵੀ ਸੱਭਿਆਚਾਰਕ ਕੇਂਦਰ ਬਟਾਲਾ ਦੇ ਵਿੱਚ ਗੱਲਬਾਤ ਜ਼ਰੂਰ ਕਰਦੇ ਹਾਂ ਅੱਜ ਬੱਚੇ ਆਪਣਾ ਟੈਲੈਂਟ ਲੈ ਕੇ ਪਹੁੰਚੇ ਹਨ ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਜਾਣ ਸਕਦੇ ਹੋ ਕਿ ਅੱਜ ਦਿਨ ਐਤਵਾਰ ਵਾਲੇ ਦਿਨ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਬੱਚਿਆਂ ਦਾ ਆਪਣਾ ਟੈਲੈਂਟ ਦਿਖਾਉਂਦਾ ਅੱਜ ਗੱਲਬਾਤ ਜ਼ਰੂਰ ਕਰਦੇ ਬੇਟਾ ਕੀ ਨਾਮ ਆਪਕਾ ਨਵ ਕਿਆ ਨਵ ਨਵ ਅੱਜ ਬਟਾਲਾ ਸ਼ਹਿਰ ਮੇ ਟੈਲੈਂਟ ਦਿਖਾਉਣੇ ਪਹੁੰਚੇ ਹੋ ਕਿਸ ਚੀਜ਼ ਦਾ ਟੈਲੈਂਟ ਦਿਖਾ ਰਹੇ ਹੋ ਮੈਂ ਡਾਂਸ ਔਰ ਐਕਟਿੰਗ ਕਾ ਐਕਟਿੰਗ ਕਾ ਕਿਸ ਤਰ੍ਹਾਂ ਕੀ ਐਕਟਿੰਗ ਕਰ ਲੈਤੇ ਹੋ ਮੈਂ ਹਰ ਇੱਕ ਚੀਜ਼ ਕੀ ਕਰ ਲੈਤੇ ਜੈਸੇ ਉਹ ਵੌਇਸ ਬੋਲਿੰਗ ਹੈ ਮੈਂ ਆਪਣੀ ਤਰਫ ਸੇ ਜੈਸੇ ਐਕਟਿੰਗ ਕਰੂੰਗੀ ਕੈਸੇ ਕਿਸ ਚੀਜ਼ ਕੀ ਐਕਟਿੰਗ ਕਰ ਲੈਤੇ ਕਰਕੇ ਦਿਖਾਓ ਮਾਰੇ ਦਰਸ਼ਕਾਂ ਨੂੰ ਕਿਸ ਚੀਜ਼ ਕੀ ਐਕਟਿੰਗ ਕਰਦੇ ਹੋ ਕੈਸੇ ਕਰ ਲੈਤੇ ਐਕਟਿੰਗ ਉਹ ਮੈਂ ਗਾਣੇ ਪਰ ਕਰ ਲੈਤੀ ਹੂੰ ਗਾਣੇ ਪਰ ਹਾਂਜੀ ਕੌਨ ਸੇ ਗਾਣੇ ਪਰ ਐਕਟਿੰਗ ਜ਼ਿਆਦਾ ਕਰ ਲੈਤੇ ਹੋ ਮੈਂ ਕਰ ਲੈਤੀ ਹੂੰ ਉਹ ਜੋ ਵੀਡੀਓ ਬੋਲਤੇ ਹੈ ਨਾ ਉਸਕੇ ਤੇ ਗਾਣਾ ਆਪਕੋ ਯਾਦ ਨਹੀਂ ਹੈ ਕੋਈ ਨਹੀਂ ਗਾਣਾ ਤੇ ਯਾਦ ਹੈ ਕੌਨ ਸਾ ਗਾਣਾ ਅਬ ਤੁਹਾਰੇ ਗਾਣਾ ਯਾਦ ਹੈ ਗਾਣਾ ਤੇ ਯਾਦ ਹੈ ਕੌਨ ਸਾ ਗਾਣਾ ਮੈਂ ਕਿਹਾ ਕੌਨ ਸੇ ਗਾਣੇ ਪੇ ਆਪ ਕਰ ਲੈਤੇ ਹੋ ਮੈਂ ਅਭਿਸ਼ੇਕ ਕੇ ਗਾਣੇ ਪਰ ਕਰ ਕੌਨ ਸਾ ਗਾਣਾ ਕੌਨ ਸਾ ਅਭਿਸ਼ੇਕ ਉਹ ਜੈਸੇ ਚਲੋ ਬੱਚਿਆਂ ਨੂੰ ਬਹੁਤਾ ਪਜ਼ਲ ਨਹੀਂ ਕਰਦੇ ਜੀ ਟਾਈਮਿੰਗ ਦੀ ਦੇਰੀ ਵੀ ਬਹੁਤ ਹੋ ਰਹੀ ਹੈ 1 ਵਜ ਰਿਹਾ ਕਿ ਬੱਚਿਆਂ ਨੇ ਅੰਦਰ ਜੱਜਸ ਦੀ ਆਵਾਜ਼ ਵੀ ਆ ਚੁੱਕੀ ਹੈ ਕਿ ਬੱਚਿਆਂ ਨੂੰ ਆਵਾਜ਼ ਸ਼ਾਇਦ ਇਸ ਗੁੜੀਆ ਦਾ ਪਹਿਲਾ ਨੰਬਰ ਹੀ ਜੀ ਟੋਕਨ ਦੇ ਤੇ ਪਹਿਲਾ ਨੰਬਰ ਹੀ ਲੱਗ ਚੁੱਕਿਆ ਫਸਟ ਟਾਈਮ ਆਪਕਾ ਨੰਬਰ ਆਏਗਾ ਕੈਸਾ ਲੱਗ ਰਿਹਾ ਅੰਦਰ ਜਾਣੇ ਡਰ ਲੱਗ ਰਿਹਾ ਥੋੜਾ ਡਰ ਲੱਗ ਰਿਹਾ ਇਸ ਵਾਰ ਕਿ ਡਰ ਲੱਗ ਰਿਹਾ ਕਿ ਅੱਛਾ ਹੋਗਾ ਫਸਟ ਟਾਈਮ ਆਇਆ ਪਰ ਡਰ ਲੈ ਕੇ ਤਾਂ ਅੰਦਰ ਜਾਣਾ ਨਹੀਂ ਚਾਹੀਏ ਜੋ ਕਰੇਗਾ ਅੱਲਾ ਔਰ ਰੱਬ ਅੱਛਾ ਹੀ ਕਰੇਗਾ ਹਾਂ ਹੋਰ ਵੀ ਗੁੜੀਆ ਸਾਡੇ ਮੌਜੂਦ ਹੈ ਜੀ ਗੱਲਬਾਤ ਕਰਨੇ ਕੀ ਨਾਮ ਆਪਣਾ ਕਾਸ਼ਵੀ ਕਾਸ਼ ਕਾਸ਼ਵੀ ਕਾਸ਼ਵੀ ਜੀ ਸਾਡੇ ਨਾਲ ਮੌਜੂਦ ਹਨ ਇਹਨਾਂ ਨੂੰ ਗੱਲ ਵੀ ਆਪਣਾ ਟੈਲੈਂਟ ਲੈ ਕੇ ਪਹੁੰਚੇ ਹਨ ਕਿ ਕਿਸ ਤਰ੍ਹਾਂ ਦਾ ਟੈਲੈਂਟ ਲੈ ਕੇ ਪਹੁੰਚੇ ਹੋ ਮੇਰਾ ਐਂਕਰਿੰਗ ਹੈ ਸਪੀਚ ਸਪੀਚ ਕਿਸ ਤਰ੍ਹਾਂ ਦੀ ਸਪੀਚ ਕਰਦੇ ਸੀ ਇੰਡੀਅਨ ਆਰਮੀ ਤੇ ਕੀ ਹੈ ਮੈਂ ਸਪੀਚ ਥੋੜੀ ਸੀ ਮੇਰੇ ਦਰਸ਼ਕਾਂ ਨੂੰ ਕਰਕੇ ਦਿਖਾਓਗੇ ਆਪ ਕਿਸ ਤਰ੍ਹਾਂ ਕਰਦੇ ਆਈ ਐਮ ਅ ਸੋਲਜਰ ਆਈ ਫਾਈਟ ਵੇਅਰ ਆਈ ਟੋਲਡ ਆਈ ਫਾਈਟ ਵੇਅਰ ਆਈ ਟੋਲਡ ਆਈ ਵਿਨ ਵੇਅਰ ਆਈ ਫਾਈਟ ਆਈ ਵਿਨ ਵੇਅਰ ਆਈ ਫਾਈਟ ਅ ਵੈਰੀ ਬਲਿਸਫੁਲ ਗੁੱਡ ਮਾਰਨਿੰਗ ਐਵਰੀਵਨ ਆਈ ਐਮ ਕਾਸ਼ੀ ਫਰੋਮ 8th F ਸਟੈਂਡਰਡ ਟੂਡੇ ਆਈ ਐਮ ਹੇਅਰ ਟੂ ਡਿਲੀਵਰ ਅ ਸਪੀਚ ਔਨ ਦਿਸ ਬਿਊਟੀਫੁਲ ਟੋਪਿਕ ਇੰਡੀਅਨ ਆਰਮੀ ਕਿਸ ਸਕੂਲ ਮੇ ਪੜ੍ਹਾਈ ਕਰ ਰਹੇ ਹੋ ਬਟਾਲਾ ਸ਼ਹਿਰ ਆਦੀ ਹਿਸਤਾ ਕਿਤਨੀ ਕਲਾਸ ਮੇ 8th 8th ਕਲਾਸ ਮੇ ਤੋ ਇਤਨੀ ਨੋਲੇਜ ਇਸੀ ਸਕੂਲ ਸੇ ਲਈ ਹੈ ਕਿ ਪਹਿਲੇ ਕਿਸੇ ਸਕੂਲ ਸੇ ਇਸੀ ਸੇ ਪਹਿਲੇ ਮੈਂ ਬਹੁਤ ਟੂਰਿਜ਼ਮ ਪੜ੍ਹਤੀ ਥੀ ਸਾਹਮਣੇ ਜੋ ਤੋ ਅਭੀ ਕਿਸੇ ਵੀ ਆਪਸ਼ਨ ਮੇ ਕਿ ਕਿਸੇ ਟਾਰਗੇਟ ਪੇ ਗਏ ਹੋ ਕਿਸੇ ਕਿਸੇ ਪ੍ਰੋਗਰਾਮ ਮੇ ਗਏ ਹੋ ਹਾਂਜੀ ਇਸ ਪ੍ਰੋਗਰਾਮ ਦਾ ਗੁਰਦਾਸਪੁਰ ਜੋ 15 ਅਗਸਤ ਕਾ ਹੋਤਾ ਹੈ ਜਹਾਂ ਪੇ ਡੀਸੀ ਵਗੈਰਾ ਆਤੇ ਹੈ ਉਧਰ ਕੀ ਥੀ ਤੋ ਵਹਾਂ ਪੇ ਕੋਈ ਸ਼ੀਲਡ ਵਗੈਰਾ ਜਾਂ ਮੈਡਲ ਵਗੈਰਾ ਕੋ ਜੀਤ ਕੇ ਲਾਇਓ ਹਾਂ ਸਰਟੀਫਿਕੇਟ ਔਰ ਮੈਡਲ ਦੀਆ
तो आज बटाला शहर शिफ्ट मार बटाली च पहुंचे हो अपना टैलेंट दिखाने वास्ते। डर लग रहा है? नहीं, मेरे साथ एक्टरों का एक्टर और डायरेक्टरों का डायरेक्टर है, मुझे डरने की कोई जरूरत नहीं है। मेरा परमात्मा मेरे साथ है। हाँ जी, वाह, परमात्मा साथ है जी। कुड़ी का तुम देख सकते हो कि कहना है कि मेरा परमात्मा साथ है, एक्टरों का एक्टर और डायरेक्टरों का डायरेक्टर। तो मिलते हैं जी अगली खबर देना। तो बटाला शहर तो होर भी साडे नाल लड़कियां जुड़ चुकी हैं, पहले तो गलबात जरूर करते हैं। मैडम अपना नाम जरूर दस दे। मेरा नाम कोमल है, मैं धारीवाल तो आई हूं। तो मैं अपना सिंगिंग का टैलेंट देना आई है। इस टैलेंट बारे पता कितों चले आए? इस बारे मेरे नाल मेरे रिलेटिव है कुणाल बाजवा जी, मैंने उन्होंने कहा सी कि इथे ऑडिशन हो रहे ने तो अपना पार्टिसिपेट कर। तो पार्टिसिपेट दे जरिए सामने की चीजें पेश कर रहे हो अपने वाला? मैं मामा बारे जां तीआं बारे कोई सॉन्ग उन्हां दे के पेश करना चाहुंगी। तो सब तो वड्डी गल जी जिहड़ियां मावां दा नाल लै गए आ, सब तो पहला कोई भी काम घर दे चोक सोक कहिंदी ते मामा साथ दिंदियां हन। ओही साडी भैण ने भी नाम लिया कि मावां दा गीत लैके तुहाडे सामने जज जी सामने भी पेश करनगे, पर आप अपने दर्शकों नूं जरूर सुना दिंदे कि सब तो पहला भैण को आप दो लफ्ज़ जरूर सुनदे हां कि की पेशकश लैके पहुंचे। मैडम दो लाइनां जरूर सुनाओ जी साडे। मैं मावां बारे सॉन्ग करना चाह रही हां। एडियां गुड़ियां जगते शावां लभनियां ने, तुर जावनी कवार ते मावां लभदियां ने, तुर जावनी कवार ते मावां लभदियां ने, तुर जावन मावां ते इक बार ते लभदियां नहीं। बड़ा प्यारा गीत है जी, बड़े रूप रूप सिंगर जिहड़े कलाकार ने उन्होंने गाया होया, ते अज बच्चे उन्हां दा ही टैलेंट लैके अगे आ रहे ने। होर भी गलबात जरूर करदे आ अगर सानूं कोई मिलदा है जी। इंडिया क्राइम न्यूज, जुल्म के खिलाफ जंग, आप देख रहे हैं इंडिया क्राइम न्यूज।